پہلے تمام دوست مہران کو السلام علیکم امید کرنو ٹھیک ٹھاک ہو سو اللہ دے فضل کرم نال انشاءاللہ ٹھیک ٹھاک ہو سو تساں نے دیکھو یوٹیوب چینل سرائکی ولاگ محمد آصف دے نال اج تک دکھنا نا بیا اپنی کپاہ کٹی نہیں پئی اے کپاہ دکھنے نو کاٹھا مول دی دس او کٹے نہیں اپیو ਮੀਂਹ ਗਾਲੋਂ ਵੱਲ ਤੋਂ ਕੁੜੀ ਖਲੈਂਦੇ ਪਏ ਆਏ ਕਾਠਿਆਂ ਕਪੇ ਨਾ ਮਾਲ ਵੀ ਛੇੜੀ ਵਧੇ ਆਏ ਮੀਂਹ ਵੀ ਹਨ ਬੱਕਰੀਆਂ ਵੀ ਹਨ ਸਭ ਚੀਜ਼ ਛੋੜ ਆਏ ਆ ਛੇੜੀ ਵਧੇ ਆਏ ਉਹਨਾਂ ਕੋ ਚਰੇ ਨੇ ਵਧੇ ਆਏ ਉਹ ਤਾਂ ਕੁੜੀ ਖਲੈਂਦੇ ਆਏ ਤੁਸੀਂ ਦੇਖੋ ਸਾਡੇ ਇਲਾਕੇ 'ਚ ਕਪਾਹ ਦੀ ਕਟਾਈ ਸ਼ੁਰੂ ਥੀ ਗਈ ਏ ਉਹ ਵੀ ਤੋਂ ਕੁੜੀ ਖਲੈਂਦੇ ਆਏ ਕੋ ਨਾਸਰ ਖਾਨ ਕਟਾ ਹੋਈ ਕਰੇ ਨਾ ਪੇ ਨਾਸਰ ਖਾਨ ਜੀ ਸਲਾਮ ਤਾਂ ਕਰੋ ਜਾ ਦੋਸਤਾਂ ਠੀਕ ਅਲਹਮਦੁਲਿਲਾ ਦੇਖੋ ਦੋਸਤੋ ਕਾਠਿਆਂ ਮਰੇ ਨਾ ਪਏ ਬੱਕਰੀਆਂ ਚੜ੍ਹਦਿਆਂ ਵੱਜਣ ਦੇਖੋ ਦੋਸਤੋ ਬਿਰਾਵੋ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇ ਸੋ ਵੀਡੀਓ ਨੂੰ ਲਾਈਕ ਕਰੇ ਸੋ ਔਰ ਘੰਟੀ ਦੇ ਨਿਸ਼ਾਨ ਨੂੰ ਦਬਾਉਣ ਨਾ ਭੁੱਲੇ ਸੋ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਦੇਖੋ ਦੋਸਤੋ ਕਾਠਿਆਂ ਲੱਗ ਜਾਂ ਪੈਣ ਕਪਾਹ ਦਾ ਰੇਟ ਤਾਂ ਚੰਗਾ ਹੀ ਲੇਕਿਨ ਕਪਾਹ ਦੀ ਔਸਤ ਕਹਿਣਾ ਹੈ ਛੇ ਸੱਤ ਮਣ ਯੱਕਾ ਵਿਘਾ ਦਿੱਤੇ ਸਾਡੇ ਇਲਾਕੇ 'ਚ ਕੁਝ ਦੋਸਤ ਮਿਰਾਵੇਂ ਦਾ ਬਹੁ ਅੱਛੇ ਵੀ ਹਨ ਉਹਨਾਂ ਦਾ 14-15 ਮਣ ਵੀ ਥੈਨ ਲੇਕਿਨ ਸਾਰੀਆਂ ਕਪਾਹ ਨਹੀਂ ਥਈ ਇਹ ਸਜਾਵਲ ਵਧੇ ਆਪਣੇ ਬੱਕਰੀਆਂ ਛੇੜੀ ਵਧੇ ਸਕੂਲ ਪੜ੍ਹਨ ਨਹੀਂ ਗਿਆ ਅੱਬੂ ਹਿੰਦ ਪਤਾ ਲੱਗ ਸੀ ਤਾਂ ਕੁੱਟੇ ਸੀ ਦੇਖੋ ਦੋਸਤੋ ਤੁਸੀਂ ਸਭ ਕਮੈਂਟ ਜ਼ਰੂਰ ਦੱਸੇ ਸੋ ਕਿਆ ਹਿੰਦ ਉੱਤੇ ਕਰੂੰ ਆ ਸਪਰੇ ਲੇਕਿਨ ਸਪਰੇ ਵੀ ਅੱਛੀ ਕਰਨ ਦੇ ਰਹਿ ਗਈ ਲੇਕਿਨ ਉਹ ਸਭ ਸਹੀ ਨਹੀਂ ਆਈ ਹੁਣ ਇਹਦੇ 'ਚ ਗੰਦਮ ਕਾਸ਼ ਕਰੇ ਤੂੰ ਮੀਂਹ ਤਾਂ ਕੁੜੀ ਖਲੈਂਦੇ ਆ ਮੀਂਹ ਵੀ ਚੜ੍ਹਦਿਆਂ ਵੱਜਣ ਬੱਕਰੀਆਂ ਵੀ ਚੜ੍ਹਦਿਆਂ ਵੱਜਣ ਦੇਖੋ ਇਹ ਮੇਰੇ ਆਪਣੇ ਬੱਕਰੀਆਂ ਵੱਜਣ ਉਹ ਕੁਝ ਬਿਆਨ ਦੋਸਤ ਮਿਰਾਵੇਂ ਦੇ ਆਇਆ ਵੱਜਣ ਮੀਂਹ ਵੀ ਤਾਂ ਕੁੜੀ ਖਲੈਂਦੇ ਆ ਮੀਂਹ ਵੀ ਵੱਜਣ ਮੰਝੀ ਇਹ ਮੰਝੀ ਵੱਜਣ ਇਹ ਸਹੀ ਮੇਰੇ ਨਾਸਰ ਖਾਨ ਲਹਿਦੇ ਆ ਦੇਖੋ ਦੋਸਤੋ ਮੇਰਾ ਆਪਣਾ ਦੋਸਤੋ ਬੱਕਰੀਆਂ ਚੜ੍ਹਦਿਆਂ ਵੱਜਣ ਮੀਂਹ ਵੀ ਚੜ੍ਹਦਿਆਂ ਵੱਜਣ ਕਾਠਾਂ ਵੀ ਲੱਗਦੀਆਂ ਪੈਣ ਮੀਂਹ ਵੀ ਛੇੜੀ ਵੱਜਦੇ ਆ ਬੱਕਰੀਆਂ ਵੀ ਛੇੜੀ ਵੱਜਦੇ ਆ ਦੇਖੋ ਕਾਠਾਂ ਲੱਗਦੀਆਂ ਪੈਣ ਹਸਤੀ ਸਾਰੀ ਪੂਰੀ ਸੂਰੀ ਏ ਕੁਹਾੜੀ ਚੱਬਦੀ ਨਹੀਂ ਤੇ ਕਾਠਾਂ ਮਰੇ ਨੇ ਪਏ ਆ ਗੁਹਾੜੀ ਕਰਨੂੰ ਵਧਣ ਸਾਰਾ ਕੰਮ ਹੈ ਦੋਸਤੋ ਤਾਂ ਕੁੜੀ ਖਾ ਲਿਆ ਮੈਂ ਆਪਣਾ ਇਲਾਕੇ ਦਾ ਕਲਚਰ ਸਰਾਇਕੀ ਵਿਲਾਗਸ ਤੁਸਾਂ ਇੱਥੇ ਬੱਕਰੀਆਂ ਛੇੜੀ ਵੱਧੇ ਆਏ ਬੱਕਰੀਆਂ ਮੰਝੀ ਵੀ ਛੇੜੀ ਵੱਧੇ ਆਏ ਔਰ ਕਾਠਿਆਂ ਵੀ ਮਰੇਂਦੇ ਖੜੇ ਆਖਰ ਤਾਂ ਕੋਈ ਗੁਜ਼ਾਰਿਸ਼ ਕਰੇ ਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰੇ ਸੋ ਔਰ ਘੰਟੇ ਦੇ ਨਿਸ਼ਾਨ ਨੂੰ ਦਬਾਉਣ ਨਾ ਭੁੱਲੇ ਸੋ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਖੁਦਾ